दोस्तों आगे बढ़ने से पहले जो रेड कलर का सब्सक्राइब बटन आपको नीचे दिखाई दे रहा है उस पर क्लिक कर दीजिए और जो साइड में घंटी का आइकन आ रहा है उसको भी दबा दीजिए ताकि आप पाए लेटेस्ट टेक्नोलॉजी वीडियो सबसे पहले। ਪਰਦਾ ਫਾਸ ਕਰਦਾ ਇਹਨਾਂ ਮਸੰਦਾਂ ਦਾ ਇਹਨਾਂ ਨਰੇਣੂਆਂ ਦਾ ਟੱਕਰੇ ਚ ਖੜਾ ਕਰਕੇ ਦੱਸਦਾ ਵੀ ਫਲਾਣੇ ਨੇ ਆਹ ਕੀਤਾ ਸੀ ਤੇ ਫਲਾਣੇ ਨੇ ਆਹ ਕੀਤਾ ਸੀ। ਹੁਣ ਤੇ ਪੰਜਾਬ ਦੀ ਹਿੱਕ ਚੋਂ ਇੱਕੋ ਆਵਾਜ਼ ਨਿਕਲਦੀ ਹੈ, ਕੋਈ ਰੁਪਿੰਦਰ ਕੋਈ ਜਸਵਿੰਦਰ ਦੀ ਹਿੱਕ ਚੋਂ ਇੱਕੋ ਆਵਾਜ਼ ਨਿਕਲਦੀ ਹੈ। ਮੇਰੇ ਭਰਾ ਗੋਰੇ ਇੱਕ ਚੋਂ ਆਵਾਜ਼ ਨਿਕਲਦੀ ਹੈ, ਕੀ ਨਿਕਲਦੀ ਹੈ ਕਿ ਜਿੱਥੇ ਗਈਆਂ ਬੇੜੀਆਂ ਉੱਥੇ ਗਏ ਮਲਾ, ਜਿੱਥੇ ਗਿਆ ਸਰਸੇ ਵਾਲਾ ਉੱਥੇ ਹੀ ਜਾਊ ਬਾਦਲ ਤੇ ਮਜੀਠੀਆ। ਟਕਾ ਕੇ ਜਿਹੜਾ ਨਾਰਾ ਲਾਓ ਭਲੇ ਸੋ ਨਿਹਾਲ ਵੀਰੋ, ਆਪਦੀ ਮਾਂ ਦਾ ਜਣਿਆ ਨੀ ਨਵਜੋਤ ਸਿੰਘ ਸਿੱਧੂ ਨਹੀਂ ਜਣਿਆ, ਜੇ ਇਹਨਾਂ ਨੂੰ ਮੁਕੱਦਮੇ ਪਾ ਕੇ ਕਰੀਸ ਤੇ ਲਿਆ ਕੇ ਜੇਲ੍ਹਾਂ ਦੇ ਵਿੱਚ ਨਾ ਸੁੱਟਿਆ ਔਰ ਪੰਜਾਬ ਦੇ ਗੁਰੂ ਦਾ ਇਨਸਾਫ ਨਾ ਕੀਤਾ। ਇਹ ਨਜ਼ਰਾਂ ਨਹੀਂ ਪਣੀਆਂ ਚੁਗਣ ਵਾਸਤੇ, ਸੁਣੋ ਸੁਣ ਲੰਬੂ ਤੇ ਸੁਣੋ ਸੁਖੇ ਗੱਪੀਆ, ਕੀੜੇ ਪੈਣਗੇ ਤੁਹਾਡੇ ਕੀੜੇ। ਇਹ ਨਜ਼ਰਾਂ ਨਹੀਂ ਬਣੀਆਂ ਚੁੱਕਣ ਵਾਸਤੇ, ਇਹਦੇ ਬਣੀਆਂ ਨੇ ਸ਼ਹੀਦੀਆਂ ਤੇ ਖੁਮਾਰੀਆਂ ਦੇ ਲਈ। ਦੋ ਕੰਮਾਂ ਵਾਸਤੇ ਸਾਡੇ ਸਿਰ ਬਣੇ, ਜਾਂ ਆਰੀਆਂ ਦੇ ਲਈ ਤੇ ਜਾਂ ਸਰਦਾਰੀਆਂ ਦੇ ਲਈ। ਜੇ ਸੱਚੇ ਸਰਦਾਰ ਹਾਂ ਤੇ ਤੁਹਾਨੂੰ ਜਲੇਬੀਆਂ ਨੂੰ ਇਕੱਠਾ ਕਰਾਂਗੇ ਠੋਕੋ ਟਕਾ ਕੇ। ਜੇ ਸਰਦਾਰਾਂ ਦੇ ਨਾਲ ਅਸਰਦਾਰ ਹਾਂ ਤੇ ਤੁਹਾਨੂੰ ਅੰਦਰ ਸੁੱਟਾਂਗੇ। ਮੈਂ ਕੋਈ ਇੱਥੇ ਤਕਰੀਰ ਕਰਨ ਖੜਾ ਨਹੀਂ ਹੋਇਆ, ਮੇਰੀ ਰੂਹ ਰੋਂਦੀ ਹੈ, ਰੂਹ ਕਰਵਾਉਂਦੀ ਹੈ। ਇਨਸਾਫ ਅਦਾਲਤਾਂ ਚ ਵੀ ਹੁੰਦਾ ਤੇ ਇਨਸਾਫ ਲੋਕਾਂ ਦੀਆਂ ਕਚਹਿਰੀਆਂ ਦੇ ਵਿੱਚ ਵੀ ਹੁੰਦਾ। ਜੇ ਪੰਜਾਬ ਦੇ ਸੂਰਮੇ ਹੋ ਕਹਿੰਦੇ ਇਹ ਪ੍ਰੋਫੈਸਰ ਪੂਰਨ ਸਿੰਘ ਦੀ ਕਹਾਵਤ ਹੈ ਕਿ ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਜੇ ਗੁਰਾਂ ਦੇ ਨਾਂ ਦੇ ਉੱਤੇ ਜਿਉਂਦੇ ਹੋ ਤੇ ਬਾਕੀ ਸੱਚੇ ਸਿੱਖ ਹੋ ਤੇ ਸੁੱਖਾ ਗੱਬੀ ਵੱਡਾ ਬਾਦਲ ਤੇ ਇਹ ਚਿੱਟਾ ਵੇਚਣ ਵਾਲਾ ਤੁਹਾਡੀ ਕਿਸੇ ਗਲੀ ਦੇ ਵਿੱਚ ਨਿਕਲਣਾ ਨਹੀਂ ਚਾਹੀਦਾ, ਨਿਕਲਣਾ ਨਹੀਂ ਚਾਹੀਦਾ ਜੇ ਵਾਕਈ ਗੁਰੂ ਦੇ ਸਿੱਖ ਹੋ। ਇਹ ਤੁਹਾਡੀ ਕੌਮ ਦਾ ਸਵਾਲ ਹੈ, ਇਹ ਤੁਹਾਡੀ ਕੌਮ ਨਹੀਂ ਤੁਹਾਡੀ ਪੱਗ ਦਾ ਸਵਾਲ ਹੈ। ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ, ਬਾਦਲਾਂ ਨੇ ਅੱਜ ਤੇਰਾ ਲੁੱਟ ਲਿਆ ਮਾਲ, ਮਸਲਾ ਬੁੜਾ ਮਸਕਰਾ ਬੁੜਾ, ਹੈਂਡ ਪੰਪ ਸਾਢੇ 6 ਫੁੱਟ ਉੱਤੇ ਤੇ 130 ਫੁੱਟ ਥੱਲੇ ਗੁੜ ਦੇ ਕੇ ਮਾਰਦਾ ਕੋੜ,
ਤੁਹਾਨੂੰ ਬਾਜ਼ਾਰ ਚ ਗੇੜਾ ਦਵਾਰੇ ਸੋਨਿਆਂ ਦੇ ਭਾਅ ਵੇਚ ਦੇ, ਤੁਹਾਨੂੰ ਪਤਾ ਨੀ ਲੱਗੇ ਤੇ ਕੀ ਚੋਰ ਦੀ ਦਾੜੀ ਚ ਤਿਲਕਾ, ਰੌਣਾ ਪਾਉਂਦਾ, ਇਹਨੂੰ ਪਤਾ ਅਸਤਿਤਵ ਮੁੱਕਿਆ। ਸਰਦਾਰ ਬਾਦਲ, ਪਰਮਾਤਮਾ ਨੇ ਤੈਨੂੰ ਉਈ ਨੀ ਜੋਗਾ ਰੱਖਿਆ, ਤੂੰ ਦੇਖ ਕੇ ਜਾਏਗਾ, ਤੂੰ ਦੇਖ ਕੇ ਜਾਏਗਾ ਤੇਰਾ ਸਮਰਾਜ ਕਿਵੇਂ ਮਿਟਦਾ, ਤੂੰ ਦੇਖ ਕੇ ਜਾਏਗਾ ਤੇਰੇ ਮੂੰਹ ਤੇ ਜੁੱਤੀਆਂ ਕਦੋਂ ਵੱਜਦੀਆਂ, ਤੂੰ ਦੇਖ ਕੇ ਜਾਏਗਾ ਤੇਰੇ ਨਿਆਣੇ ਭੱਜਦੇ ਕਿਵੇਂ ਨੇ। ਉਹ ਮਿੱਤਰਾ, ਤੂੰ ਗੁਰੂ ਦਾ ਦੁਖੀ ਹੈ, ਕੀੜੇ ਪੈਣਗੇ, ਕੀੜੇ ਯਾਦ ਰੱਖੀ, ਕੀੜੇ ਪੈਣਗੇ। ਇਹ ਸੱਚੇ ਸਿੱਖ ਦੀ ਆਵਾਜ਼ ਹੈ। ਤੂੰ ਕਹਿੰਦਾ ਤੂੰ ਗੋਲੀ ਨੀ ਚਲਵਾਈ, ਤੇ ਡੀਜੀਪੀ ਨਾਲ ਕੀ ਗੱਲਾਂ ਕਰਦਾ ਸੀ ਤੂੰ ਰਾਤ ਨੂੰ 3 ਵਜੇ, ਮਨਤਾਰ ਬਰਾੜ ਦੇ ਨਾਲ ਕੀ ਗੱਲ ਕਰਦਾ ਸੀ ਤੂੰ ਰਾਤ ਨੂੰ 3 ਵਜੇ, ਗਗਨ ਬਰਾੜ ਤੇਰੇ ਘਰੇ ਗਿਆ, ਤੂੰ ਗਗਨ ਬਰਾੜ ਨੂੰ ਕਿਹਾ ਕਿ ਚਲੋ ਆਪਾਂ ਡੀਸੀ ਨਾਲ ਗੱਲ ਕਰੀਏ, ਤੇ ਡੀਸੀ ਨਾਲ ਗੱਲ ਕਰਕੇ ਉਸ ਤੋਂ ਬਾਅਦ ਤਾਂ ਉਹਨੂੰ ਕਿਹਾ ਮਨਤਾਰ ਬਰਾੜ ਨੂੰ ਕਿ ਹੁਣ ਤੁਸੀਂ ਡੀਜੀਪੀ ਨਾਲ ਗੱਲ ਕਰੋ। ਜਿਹੜੇ ਡੀਜੀਪੀ ਨੇ ਇਹ ਕਿਹਾ ਵੀ 3 ਵਜੇ, 2 ਵਜੇ, 2:15 ਵਜੇ ਮੈਨੂੰ ਬਾਦਲ ਦਾ ਫੋਨ ਆਇਆ, ਤੇ ਉੱਥੇ ਕੀ ਮੰਤਰ ਪੜਦਾ ਸੀ, ਤੈਂ ਕਿਹਾ ਹਟਾਓ ਜੀ ਹਟਾਓ, ਤੈਨੂੰ ਪੁਲਿਸ ਵਾਲੇ ਨੇ ਕਿਹਾ ਕਿ ਅਮਨ ਮਾਨ ਨਾਲ ਬੈਠੇ ਸਿੱਖ ਹੈ, ਸਰਦਾਰ ਸਾਹਿਬ ਜੀ ਅਠਾਵਾਂਗੇ, ਜੇ ਅਠਾਵਾਂਗੇ ਤੇ ਹਾਲਾਤ ਵਿਗੜ ਸਕਦੇ ਹੈ, ਤੈਂ ਕਿਹਾ ਅਠਾਓ ਜੀ ਅਠਾਓ, ਤੇ ਜੇ ਉਹ ਉਠਾਏ ਤੇ ਫਿਰ ਪ੍ਰੇਮੀ ਕਿਉਂ ਨਾ ਉਠਾਏ, ਤੇ ਫਿਰ ਹੋਰ ਵੀ ਇੱਥੇ ਜਲਸੇ ਲੱਗਦੇ ਸੀ, ਤੇ ਹੋਰ ਵੀ ਇੱਥੇ ਕਿਸਾਨ ਜਥੇਬੰਦੀਆਂ ਬੈਠੀਆਂ ਸੀ, ਉਹਨਾਂ ਨੂੰ ਕਿਉਂ ਨਾ ਉਠਾਇਆ ਪਿਆ, ਤੇ ਕੱਲੇ ਗੁਰੂ ਦੇ ਸਿੱਖ ਕਿਉਂ ਉਠਾਏ। ਇਹ ਨਾ ਸਮਝੀ ਜੇ ਕਾਲ ਜੇ ਤੇਰੇ ਲੱਗੀ ਛੁਰੀ ਨਹੀਂ ਤੇ ਸ਼ਹਿਰ ਦੀ ਹਾਲਤ ਬੁਰੀ ਨਹੀਂ। ਇਹ ਨਾ ਸਮਝ ਮਿੱਤਰ ਪਿਆਰਿਆ, ਇਨਸਾਫ ਵੀ ਕਰਾਂਗੇ ਤੇ ਲੋਕਾਂ ਦੀ ਕਚਹਿਰੀ ਦੇ ਵਿੱਚ ਤੈਨੂੰ ਖੜਾ ਵੀ ਕਰਾਂਗੇ। ਤੇ ਸਰਦਾਰ ਸੁਖਬੀਰ ਸਿੰਘ ਬਾਦਲ, ਤੂੰ ਕਹਿੰਦਾ ਹੋਮ ਮਿਨਿਸਟਰ ਸੀ ਹੋਏ, ਇੱਕ ਪਾਸੇ ਤੂੰ ਸੱਚੇ ਸਿੱਖਾਂ ਨੂੰ ਕਹਿੰਦਾ ਪਾਠ ਕਰੋ, ਗੁਰੂ ਦਾ ਨਾਮ ਲਓ, ਇਹੀ ਸਾਨੂੰ ਤਾਰੂਗਾ, ਤੇ ਦੂਜੇ ਪਾਸੇ ਤੂੰ ਪਾਠ ਕਰਦੇ ਹੋਏ ਸਿੱਖਾਂ ਦੇ ਬੈਠੇ ਹੋਏ, ਸੋਰਾ ਸਿੰਘ ਕਮਿਸ਼ਨ ਕਹਿੰਦਾ ਬੈਠੇ ਹੋਏ ਸਿੱਖਾਂ ਦੇ ਛਾਤੀਆਂ ਦੇ ਵਿੱਚ ਤੂੰ ਗੋਲੀਆਂ ਮਾਰੀਆਂ ਹੈ ਓਏ ਨਰੈਣੂ। ਤੇ ਸਰਦਾਰ ਸੁਖਬੀਰ ਸਿਆ, ਸੁਣ ਲੈ ਮੇਰੀ ਗੱਲ, ਸੌਦੇ ਤੈਂ ਕੀਤੇ ਤੈਂ, ਤੂੰ ਸਿਆਸਤਦਾਨ ਨਹੀਂ, ਤੂੰ ਸੌਦਾਗਰ ਹੈ, ਮੌਤ ਦਾ ਸੌਦਾਗਰ, ਤੂੰ ਸੌਦੇ ਕੀਤੇ, ਤੂੰ ਸਿੱਖਾਂ ਦੀਆਂ ਪੱਗਾਂ ਰੋਲੀਆਂ, ਇਹੀ ਤੇਰਾ ਸਾਲ ਹੈ ਜਿਹਦੇ ਤੇ 2007 ਦੇ ਵਿੱਚ ਜਾਖੜ ਸਾਹਿਬ ਮੁਕੱਦਮਾ ਪਿਆ, 2007 ਦੇ ਵਿੱਚ ਮੁਕੱਦਮਾ ਪਿਆ, ਤੇ 2012 ਤੱਕ ਪੁਲਿਸ ਨੇ ਚਾਰਜਸ਼ੀਟ ਨਹੀਂ ਪ੍ਰੋਡਿਊਸ ਕੀਤੀ, ਜਦੋਂ ਤੇਰਾ ਸਾਲ ਪਾ ਕੇ ਚੋਗਾ ਗੁਰੂ ਗੋਬਿੰਦ ਸਿੰਘ ਵਾਂਗ ਗੁਰੂ ਗੋਬਿੰਦ ਸਿੰਘ ਦੀ ਨਕਲ ਕੀਤੀ, ਪੰਥ ਤੋਂ ਛੇਕਿਆ, ਤੇ ਉਦੋਂ ਤੁਸੀਂ FIR ਰਜਿਸਟਰ ਕੀਤੀ, ਤੇ 2012 ਤੋਂ 3 ਦਿਨ ਪਹਿਲਾਂ ਤੁਸੀਂ ਉਸ FIR ਦੀ ਕੈਂਸਲੇਸ਼ਨ ਮੰਗੀ, ਤੁਸੀਂ ਗਵਾਹ ਮੰਗਾਏ, ਤੁਸੀਂ 5 ਸਾਲ ਕੀ ਕਰਦੇ ਸੀ, ਤੇ 2014 ਦੇ ਵਿੱਚ ਵੀਰੋ 2014 ਦੇ ਵਿੱਚ ਉਹ ਕੇਸ ਵਾਪਸ ਕੀਤਾ,
ਤੁਸੀਂ ਕਿਹੜੀ ਕਿਹੜਾ ਸੌਦਾ ਕੀਤਾ 100 ਕਰੋੜ ਰੁਪਈਏ ਦਾ ਫਿਲਮ ਚਲਵਾਉਣ ਲਈ? ਕਿੱਥੇ ਨੇ ਉਹ 100 ਕਰੋੜ? ਕਿੰਨੀਆਂ ਬੱਸਾਂ ਲਿੱਤੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹ 100 ਕਰੋੜ ਦੀਆਂ? ਕੀ ਲਿੱਤਾ ਤੂੰ ਉਹ 100 ਕਰੋੜ ਦਾ? ਜਾਂ ਸੁੱਖ ਵਿਲਾਸ ਨੇ ਜਿਹੜਾ ਪੰਜਾਬ ਦੇ ਦੁੱਖਾਂ ਦੇ ਉੱਤੇ ਸੁੱਖ ਵਿਲਾਸ ਬਣਾਇਆ ਉੱਥੇ ਲਵਾਇਆ ਤਾ ਪੈਸਾ? ਤੇ ਸੌਦੇ ਕੀਤੇ, ਤੇ ਜਿਹੜਾ ਸੌਦੇ ਕੀਤੇ ਉਹਨਾਂ ਨਾਲ ਕੱਖ ਨੀ ਕੀਤਾ, ਤੇ ਚੰਗੇ ਸੱਚੇ ਸੁੱਚੇ ਸਿੱਖਾਂ ਦੇ ਛਾਤੀਆਂ ਦੇ ਵਿੱਚ ਗੋਲੀਆਂ ਮਾਰੀਆਂ, ਤਸ਼ੱਦਦਾਂ ਕੀਤੀਆਂ ਤੂੰ ਸੱਚੇ ਸਿੱਖਾਂ ਦੇ ਉੱਤੇ। ਦੱਸ ਤੇਰੀ ਸਰਕਾਰ ਦੇ ਵਿੱਚ ਇੱਕ ਸਾਲ ਦੇ ਵਿੱਚ ਕਿਹੜਾ ਸਿੱਖ ਛੱਡਿਆ ਤੂੰ? ਕਿਹਨੂੰ ਚੱਕ ਕੇ ਤੁਸੀਂ ਪੁਲਿਸ ਥਾਣਿਆਂ ਦੇ ਵਿੱਚ ਲੈ ਜਾਏ? ਆਹ ਮੁੰਡੇ ਨੂੰ ਤੁਸੀਂ ਇਹ ਕਹਿੰਦੇ ਰਹੇ, ਆਹ ਮੁੰਡੇ ਨੂੰ ਤੁਸੀਂ ਇਹ ਕਹਿੰਦੇ ਰਹੇ, ਭਾਈ ਨੂੰ ਤੁਸੀਂ ਇਹ ਕਹਿੰਦੇ ਰਹੇ। ਬਈ ਭਾਈ ਨੇ, ਭਾਈ ਦਾ ਨਾਮ ਲੈ ਕੀ ਨਾਮ ਸੀ ਉਹਨਾਂ ਦਾ? ਜਸਵਿੰਦਰ ਸਿੰਘ, ਭਾਈ ਪੰਥਪ੍ਰੀਤ ਸਿੰਘ ਤੇ ਭਾਈ ਪੰਥਪ੍ਰੀਤ ਸਿੰਘ ਦਾ ਨਾਮ ਲੈ। ਇੱਥੇ ਸਰਪੰਚ ਖੜੋਤਾ, ਆ ਦੂਆ ਭਰਾ ਖੜੋਤਾ, ਆ ਦੇਖੋ ਇਹਨਾਂ ਨੂੰ ਚੁੱਕ ਕੇ ਅੰਦਰ ਇਹਨਾਂ ਦੇ ਚੱਡੇ ਪਾੜੇ, ਲੱਤਾਂ ਖੋਲੀਆਂ ਇਹਨਾਂ ਦੀਆਂ, ਇਹਨਾਂ ਤੇ ਤਸ਼ੱਦਦ ਕੀਤੀ। ਤੇ ਫਿਰ ਇੱਕ ਸਰਪੰਚ, ਕਿੱਥੇ ਨੇ ਸਰਪੰਚ ਸਾਹਿਬ, ਕਿੱਥੇ ਨੇ ਸਰਪੰਚ ਸਾਹਿਬ? ਆਓ ਪਿੱਛੇ ਖੜੋਤੇ, 50 ਲੱਖ ਰੁਪਈਆ ਉਹਨੂੰ ਦੇਣ ਦੀ ਗੱਲ ਕੀਤੀ। ਆਓ ਅੱਗੇ ਆਓ ਮਹਾਰਾਜ, ਅੱਗੇ ਆਓ, ਅੱਗੇ ਆਓ, ਅੱਗੇ ਆਓ, ਅੱਗੇ ਆਓ, ਆਓ ਆਓ ਖੜੋਤੇ। ਦੇਖੋ ਸਰਪੰਚ ਸਾਹਿਬ ਉਹਨੂੰ ਕਹਿੰਦਾ 50 ਲੱਖ ਰੁਪਈਆ ਲੈ ਲੈ ਤੇ ਗਲਤ ਨਾਮ ਲੈ ਦੇ। ਇਹ ਕਹਿੰਦਾ ਮੈਂ ਮਰਦਾ ਮਰਜੂ, ਸਾਰੇ ਉਹਦੇ ਤਿਆਗੂ, ਲੇਕਿਨ ਗੁਰੂ ਦੇ ਨਾਲ ਧਰੋਹ ਨਹੀਂ ਕਰੂੰਗਾ। ਕਿ ਇਹੋ ਜਿਹੇ ਲੋਕਾਂ ਨੂੰ ਸਜ਼ਾ ਦੇਗਾ ਤੂੰ? ਕਿ ਇਹੋ ਜਿਹੇ ਲੋਕਾਂ ਦੇ ਨਾਲ ਦਰੋਹ ਕਰੇਗਾ ਤੂੰ? ਤੇ ਤੂੰ ਕਹਿ ਸਰਦਾਰ ਸੁਖਬੀਰ ਸਿੰਘ ਬਾਦਲਾ ਕਿ ਤੂੰ ਅਕਾਲ ਤਖ਼ਤ ਦੇ ਜਥੇਦਾਰ ਨੂੰ ਆਪਣੇ ਕੋਲ ਤਲਬ ਕਰਕੇ ਕਿਹਾ ਕਰੀ ਮਾਫ਼ੀ ਦਿਓ? ਮੁੱਕਰ ਇਸ ਗੱਲ ਤੋਂ, ਤੇ ਜੇ ਮੁੱਕਰਨਾ ਹੈ ਤੇ ਅੱਜ ਨਵਜੋਤ ਸਿੰਘ ਸਿੱਧੂ ਨੇਕ ਮਾਂ ਦਾ ਦੁੱਧ ਪੀ ਕੇ ਆਪਣੇ ਪੂਰਵਜਾਂ ਦਾ ਆਸ਼ੀਰਵਾਦ ਆਪਣੇ ਸਿਰ ਦੇ ਉੱਤੇ ਖੜਾ ਕਰਕੇ ਤੈਨੂੰ ਕਹਿੰਦਾ, ਲੈ ਆ ਇਸੇ ਨਿੰਮ ਦੇ ਥੱਲੇ ਬਹਿਸ ਕਰ ਲੈ ਕਿ ਮੈਂ ਹਰ ਦਿਆ ਰਾਜਨੀਤੀ ਸਦਾ ਲਈ ਛੱਡ ਕੇ ਜਾਊਂਗਾ, ਮੈਂ ਤੇਹੀ ਕਿਹਾ ਤੂੰ ਮੈਨੂੰ ਆ ਦੱਸ। ਬੜੇ ਸੋਨਿਆਲ ਜੇ ਨਾ ਤਿਆਗੂ ਤੇ ਮਾਂ ਦਾ ਗਣਿਆ ਨਾ ਕਹੀਂ। ਆ ਦੇਖੋ ਸਰਪੰਚ ਸਾਹਿਬ ਖੜੋਤੇ, ਤੇ ਤੂੰ ਭੱਜਦਾ ਕਿਉਂ ਹੋਏ? ਤੂੰ ਸਦਨ ਚੋਂ ਭੱਜਿਆ, ਤੂੰ ਲੋਕਾਂ ਚੋਂ ਭੱਜਿਆ, ਅੱਜ ਵੀ ਫਰੀਦਕੋਟ ਤੇਰੇ ਖਿਲਾਫ ਮੁਸ਼ਾਹਰੇ ਹੋ ਰਹੇ ਨੇ, ਹੈਂ ਜੁੱਤੀ ਪਰੇਡ ਹੋ ਰਹੀ ਆ ਮਲੂਕੇ ਦੀ, ਉਹਨੂੰ ਹੈਂ ਦੂਜਾ ਜੀ ਕੇ ਸਰਦਾਰ ਸੁਖਬੀਰ ਸਿੰਘ ਬਾਦਲਾ ਤੂੰ ਸਮਝੌਤੇ ਕੀਤੇ ਜਿਹੜੇ ਸਿੱਖ ਪੰਥ ਦੇ ਨਾਂ ਦੇ ਉੱਤੇ 40 ਸਾਲ ਤੁਸੀਂ ਰਾਜ ਕੀਤਾ। ਗੁਰੂ ਸਾਹਿਬ ਨੇ ਕਿਹਾ ਰਾਜ ਬਿਨਾਂ ਨਹੀਂ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਤੁਸੀਂ ਧਰਮ ਦੀ ਬੋਲੀ ਲਾਤੀ ਹੋਏ ਮਸੰਦੋ, ਨਰੈਣ ਨੂੰ ਡਹਿਰੋ ਕਾਇਰੋ, ਤੁਸੀਂ ਧਰਮ ਦੀ ਬੋਲੀ ਲਾਤੀ ਹੋਏ। ਕੀ ਹੋ ਗਿਆ ਸੀ ਸੁਖਬੀਰ ਸਿੰਘ ਬਾਦਲਾ ਵੀ 15 ਦਿਨਾਂ ਦੇ ਵਿੱਚ ਮਾਫ਼ੀ ਵਾਪਸ ਲੈਣੀ ਪਈ? ਤੈ ਕਿਉਂ ਮਾਫ਼ੀ ਲਈ ਵਾਪਸ? ਅਕਾਲ ਤਖ਼ਤ ਦਾ ਜਥੇਦਾਰ ਕਹਿੰਦਾ, ਮੱਕੜ ਸਾਹਿਬ ਕਹਿੰਦੇ ਆ, ਬੀਬੀ ਕਿਰਨਜੋਤ ਕੌਰ ਇਹਨਾਂ ਦੀ ਪਾਰਟੀ ਦੀ ਕਹਿੰਦੀ ਹੈ, ਪੌਰ ਸਾਹਿਬ ਕਹਿੰਦੇ ਆ, ਇਹਨੇ ਅਕਾਲ ਤਖ਼ਤ ਦੇ ਜਥੇਦਾਰ ਨੂੰ ਆਪਣੇ ਘਰੇ ਬੁਲਾ ਕੇ ਕਿਹਾ। ਹਿੰਦੀ ਚ ਚਿੱਠੀ ਆਈ ਸੀ, ਹਿੰਦੀ ਚ ਚਿੱਠੀ ਅਕਾਲ ਤਖ਼ਤ ਤੇ ਚਲੋ ਗਈ, ਪੰਜਾਬੀ ਚ ਹੋ ਗਈ। ਤੇ ਕਿਹੜੀ ਚਿੱਠੀ ਆਈ ਜਿਹਦੇ ਉੱਤੇ ਲਿਖਿਆ ਗਿਆ ਪ੍ਰਵਾਨ ਹੋਵੇ? ਦਸ ਗੋਲ ਗੱਪਿਆ, ਦਸ ਐ ਲੱਗਦਾ ਜਿਵੇਂ ਪ੍ਰਕਾਰ ਲੈ ਕੇ ਵਾਹਿਆ ਹੁੰਦਾ।
ਆ ਮਿੱਤਰਾ ਸਾਹਮਣੇ ਆ ਗੱਲ ਕਰਦਾ ਤੈਨੂੰ ਜੱਟ ਆ ਮੈਦਾਨ ਚ ਲੋਕਾਂ ਦੀ ਕਚਹਿਰੀ ਦੇ ਵਿੱਚ ਆ ਦੁੱਧ ਦਾ ਇਹ ਮੈਂ ਅੱਜ ਤੈਨੂੰ ਟਕਾ ਕੇ ਕਹਿ ਰਿਹਾ ਸਰਦਾਰ ਸੁਖਬੀਰ ਸਿੰਘ ਬਾਦਲ ਦੁੱਧ ਨੂੰ ਭੱਠੀ ਦੇ ਉੱਤੇ ਰੱਖੋ ਤੇ ਦੁੱਧ ਦਾ ਉੱਬਲਣਾ ਨਿਸ਼ਚਿਤ ਤੇ ਲੋਕਾਂ ਦੇ ਵਿੱਚ ਰੋਸ ਆ ਜਾਏ ਤੇ ਲੋਕਾਂ ਦੇ ਵਿੱਚ ਆਕਰੋਸ਼ ਆ ਜਾਏ ਤੇ ਸਰਕਾਰਾਂ ਦਾ ਉਲਟਣਾ ਵੀ ਨਿਸ਼ਚਿਤ ਤੇਰਾ ਸੀਟਾਂ ਤੈਨੂੰ ਇਸੇ ਕਰਕੇ ਹੀ ਨੇ ਤੇਰਾਂ ਵੀ ਨਹੀਂ ਰਹਿਣੀਆਂ ਤੇਰਾ ਕੱਖ ਨਹੀਂ ਰਹਿਣਾ ਹੋਵੇ ਤੇਰਾ ਕੱਖ ਨਹੀਂ ਰਹਿਣਾ ਤੂੰ ਸਾਡੇ ਗੁਰੂ ਦੇ ਅੰਗ ਰੋਲੇ ਨਾ ਗਲੀਆਂ ਚ ਗਲੀਆਂ ਚ ਸੌਦੇ ਕਰਕੇ ਤੂੰ ਕਹਿ ਤੇਰਾ ਸੌਦਾ ਨਹੀਂ ਹੋਇਆ ਸੀ ਤੇਰਾ ਸਾਧਾ ਤੂੰ ਕਹਿ 100 ਕਰੋੜ ਦੀ ਗੱਲ ਹੋਈ ਨਹੀਂ ਸੀ ਬੰਬੇ ਚ ਤੂੰ ਕਹਿ ਤੂੰ 100 ਕਰੋੜ ਰੁਪਈਆ ਲੈ ਕੇ ਫਿਲਮ ਰਿਲੀਜ਼ ਕਰਨ ਦੇ ਵਾਸਤੇ 100 ਕਰੋੜ ਲੈ ਕੇ ਮਾਫੀ ਵਾਪਸ ਕਰਾਈ ਕਿ ਨਹੀਂ ਕਰਾਈ ਇੱਕ ਪਾਸੇ ਤੁਸੀਂ ਤਨਖਾਹ ਡਿਕਲੇਅਰ ਕਰਦੇ ਹੋ ਇੱਕ ਪਾਸੇ ਤੁਸੀਂ ਪੰਥ ਚੋਂ ਛੇਕਦੇ ਹੋ ਤੇ ਦੂਜੇ ਪਾਸੇ ਤੁਸੀਂ ਗੋਡਿਆਂ 'ਚ ਲੇਟ ਕੇ ਵੋਟਾਂ ਲੱਗਦੇ ਹੋ ਲੱਭਤ ਹੈ ਤੁਹਾਡੇ ਤੇ ਤੁਰ ਫਿੱਟੇ ਮੂੰਹ ਹੈ ਤੁਹਾਡੇ ਤੇ ਕਹਿਜੇ ਕਹਿਜੇ ਸਿੱਖ ਕੌਮ ਦੇ ਗੱਦਾਰ ਤੁਸੀਂ ਉਹਨਾਂ ਨੂੰ ਅਹੁਦੇ ਦਿੰਦੇ ਹੋ ਸੁੱਚਾ ਸਿੰਘ ਲੰਗਾ ਸਿਰੇ ਦਾ ਲੁੱਚਾ ਚਲੋ ਚਲੋ ਹਾਂਜੀ ਉਹ ਚਲਾਉਣਗੇ ਪੰਥ ਹੈ ਮੱਝਾਂ ਕੱਟੇ ਵੇਚਣੇ ਚਲਾਉਣਗੇ ਪੰਥ ਤੁਹਾਡੇ ਲਫਾਫਿਆਂ ਦੇ ਵਿੱਚੋਂ ਨਿਕਲੂਗਾ ਅਕਾਲ ਤਖ਼ਤ ਦਾ ਜਥੇਦਾਰ ਅਕਾਲ ਤਖ਼ਤ ਸਾਹਿਬ ਸਾਡੀ ਜਿੰਦ ਜਾਨ ਹੈ ਸਾਡੀ ਪੱਗ ਹੈ ਸਾਡਾ ਧਰਮ ਇਮਾਨ ਸਾਡੀ ਸ਼ਾਨ ਹੈ ਤੁਸੀਂ ਨਹੀਂ ਚਲਾਉਂਗੇ ਵਾਹਿਗੁਰੂ ਸੱਚਾ ਪਾਤਸ਼ਾਹ ਮੇਰਾ ਦਸ਼ਮੇਸ਼ ਪਿਤਾ ਚਲਾਊਗਾ ਵੋਟਾਂ ਪਿੱਛੇ ਸੌਦੇ ਕਰੋਗੇ ਤੁਸੀਂ ਜਾਖੜ ਸਾਹਿਬ ਮੇਰੀ ਇੰਨੀ ਬੇਨਤੀ ਹੈ ਕਿ ਜਿੱਥੇ ਕੋਗਨੀਜੇਬਲ ਅਫੈਂਸ ਹੋਵੇ ਉੱਥੇ ਕਿਸੇ ਇਨਵੈਸਟੀਗੇਸ਼ਨ ਦੀ ਲੋੜ ਨਹੀਂ ਜਾਖੜ ਸਾਹਿਬ ਉੱਥੇ ਪਰਚਾ ਦਿੱਤਾ ਜਾ ਬੰਦਾ ਬਾਂਦਰ ਕਿਵੇਂ ਬਣਦਾ ਹੈ ਵੀਰੋ ਮੈਂ ਨਵਜੋਤ ਸਿੰਘ ਡਰ ਹੋ ਕੇ ਕਹਿੰਦਾ ਕਿ ਇਹ ਹੁਕਮ ਇਹਨਾਂ ਨੇ ਸੁਣਵਾਇਆ ਸੀ ਇਹ ਹੁਕਮ ਡੀਡੀਪੀ ਤਾਮੀਲ ਕਰ ਹੀ ਨਹੀਂ ਸੀ ਸਕਦਾ ਵਿਆਨਾ ਕਾਂਡ ਹੋਇਆ ਪ੍ਰੈਸ ਦੇ ਵੀਰ ਬੈਠੇ ਇੱਥੇ ਵਿਆਨਾ ਕਾਂਡ ਹੋਇਆ ਆਈਜੀ ਡੀਆਈਜੀ ਐਸਐਸਪੀ ਪੁਲਿਸ ਦੀਆਂ ਗੱਡੀਆਂ ਛੱਡ ਕੇ ਭੱਜ ਗਏ ਲੇਕਿਨ ਉਹਨਾਂ ਗੋਲੀ ਨਹੀਂ ਚਲਾਈ
ਗੱਡੀਆਂ ਉਹਦੀਆਂ ਟੁੱਟੀਆਂ, ਪੁਲਿਸ ਪਛੀ, ਲੋਕ ਪਿੱਛੇ ਪਿੱਛੇ ਟੁੱਟ ਸਕੇ ਅੱਗੇ, ਲੇਕਿਨ ਕਿਸੇ ਨੇ ਗੋਲੀ ਵੀ ਚਲਾਈ। ਤੇ ਫਿਰ ਕੀ ਹੋਇਆ ਸੀ ਰਾਤ ਦੇ ਹਨੇਰੇ ਦੇ ਵਿੱਚ 2:30 ਵਜੇ, 2 ਵਜੇ, 3 ਵਜੇ, ਸੁਮੜੀ ਮੇ ਗੁਮੜੀ ਕਿਆ ਹੈ? ਇਹ ਅੰਦਰ ਦੀ ਕਿਹੜੀ ਗੱਲ ਹੈ? ਵੀ DGP ਪਹਿਲਾਂ ਕਹਿ ਰਿਹਾ ਵੀ ਭਾਈ ਬੜਾ ਅਮਨ ਮਾਨ ਰੱਖਣਗੇ, ਤੇ ਇੱਕੋ ਦਮ ਅਮਨ ਮਾਨ ਰੱਖਦੇ ਰੱਖਦੇ ਇੱਕੋ ਦਮ ਕੀ ਹੋ ਗਿਆ ਹੈਗਾ? ਇਹ ਕੀ ਹੋ ਗਿਆ ਹੈਗਾ? ਇਹ ਰਿਪੋਰਟ ਚ ਦਰਜ ਹੈ ਜਾਖੜ ਸਾਹਿਬ, ਇਹ ਰਿਪੋਰਟ ਚ ਦਰਜ ਹੈ ਕਿ ਬਾਦਲ ਦੇ ਗਗਨ ਬਰਾੜ ਦੇ ਫੋਨ ਤੋਂ DGP ਨਾਲ ਗੱਲ ਕਰਨ ਤੋਂ ਬਾਅਦ DGP ਨੇ ਮਨਤਾਰ ਬਰਾੜ ਨੂੰ ਕਿਹਾ ਕਿ 10 ਮਿੰਟਾਂ ਦੇ ਵਿੱਚ ਸ਼ਹਿਰ ਖਾਲੀ ਕਰਾ ਦੂੰਗਾ ਔਰ ਕੁੰਜੀ ਸ਼ਹਿਰ ਦੀ ਤੁਹਾਡੇ ਹੱਥਾਂ ਦੇ ਵਿੱਚ ਦੇ ਦੂੰਗਾ। ਕਿਉਂ ਇਹ ਕਰਦਾ ਕੋਈ ਤੇ ਭਰਦਾ ਕੋਈ? ਕਰੋ ਤੁਸੀਂ ਤੇ ਭਰੇ ਇਹੋ ਜਿਹੇ ਲੋਕ ਹੈ। ਉਹ ਕਿੱਥੇ ਹੈ ਗੋਰਾ ਸਿਉਂ? ਗੁਰੂ ਦਾ ਨਾਮ ਜਪਦਾ ਹੈ ਕਿੱਥੇ ਹੈ? ਹੈ ਕਿੱਥੇ ਉਹ ਗ੍ਰੰਥੀ ਸਾਹਿਬ? ਉਹਨੂੰ ਚੁੱਕ ਕੇ ਲੈ ਗਏ, ਉਹਦਾ ਗਲ ਘੋਟਿਆ, ਉਹਨੂੰ 3-3 ਦਿਨ ਖੜਾ ਰੱਖਿਆ, ਕੀ ਤਸ਼ੱਦਦ ਕੀਤੇ। ਵੀਰੋ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਕਿ ਇਹ ਕਾਲਾ ਅਧਿਆਇ ਕਦੇ ਜ਼ਿੰਦਗੀ ਦੇ ਵਿੱਚ ਦੁਬਾਰਾ ਆਪਣੀਆਂ ਲਾਈਫਾਂ ਦੇ ਜ਼ਿੰਦਗੀਆਂ ਦੇ ਵਿੱਚ ਨਹੀਂ ਆਉਣਾ। ਇਹ ਬਦਲਾ ਤੁਸੀਂ ਲੈਣਾ ਹੈ। ਯਾਦ ਰੱਖਣਾ ਜਦੋਂ ਅੱਤਵਾਦ ਵੀ ਸੀ, ਪੁਲਿਸ ਨੇ ਨਹੀਂ ਮੁਕਾਇਆ ਸੀ, ਜਦੋਂ ਪੰਜਾਬ ਦੇ ਲੋਕ ਉੱਠੇ ਸੀ ਉਦੋਂ ਮੁੱਕਿਆ ਸੀਗਾ। ਇਹਨੂੰ ਲਹਿਰ ਬਣਾ ਦਿਓ, ਇਹਨੂੰ ਮੂਵਮੈਂਟ ਬਣਾ ਦਿਓ, ਘਰ ਘਰ ਗਲੀ ਗਲੀ ਆਵਾਜ਼ ਉੱਠੇ ਵੀ ਗਲੀ ਚ ਵੜ ਕੇ ਦਿਖਾ ਹੋਏ ਤੇਰਾ ਪਟਾ ਪਾ। ਇਹ ਮੇਰੀ ਆਤਮਾ ਦੀ ਉੱਠੀ ਆਵਾਜ਼ ਹੈ। ਮੈਂ ਤੇ ਲੜੂ ਕੀ ਮੇਰੀ ਮੁਕੱਦਰ ਦੇ ਵਿੱਚ ਗੁਰੂ ਨੇ ਲਿਖਿਆ ਇਹਦੇ ਗੁਰੂ ਜਾਣੇ, ਪਰ ਇੰਚ ਪਿੱਛੇ ਨਹੀਂ ਹਟੂ ਤੇ ਮੇਰੀ ਆਤਮਾ ਨੂੰ ਉਦਣ ਸ਼ਾਂਤੀ ਮਿਲੂ ਜਿੱਦਣ ਕੇ ਮਸੰਦ ਚੇਲੇ ਜਾਣਗੇ, ਉੱਠੋ ਗੁਰੂ ਦੇ ਸਿੱਖੋ। ਮਸਾਂ ਰੰਗਣ ਨਹੀਂ ਰਿਹਾ, ਅਹਿਮ ਸ਼ਾਹ ਬਦਾਲੀ ਨਹੀਂ ਰਿਹਾ, ਵੱਡੇ ਵੱਡੇ ਮਸੰਦ ਨਹੀਂ ਰਹੇ, ਨਰਾਇਣ ਨਹੀਂ ਰਿਹਾ। ਉੱਠੋ, ਟੈਰ ਵੀ ਮਰਿਆ ਤੇ ਮੈਂ ਤੁਹਾਨੂੰ ਅਖੀਰ ਦੇ ਵਿੱਚ ਇਹ ਦੱਸ ਕੇ ਚੱਲਿਆ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਖਰੀ ਵਕਤ ਦੇ ਵਿੱਚ ਇਹ ਗੁਰੂ ਧਾਰਨ ਕਰਾਏ ਸੀ ਆਪਾਂ ਨੂੰ, ਗੁਲਗੁਲਾਂ ਦੇ ਫੰਗਾਂ ਦੇ ਵਿੱਚ ਬੰਨੇ ਹੋਏ ਬੁਲਬੁਲਾਂ ਦੇ ਫੰਗਾਂ ਦੇ ਵਿੱਚ ਬੰਨੇ ਹੋਏ ਕਦੇ ਬਾਜ ਨਹੀਂ ਰਹਿੰਦੇ ਤੇ ਬੁਸਲਾਂ ਤੇ ਕਾਇਲਾਂ ਦੇ ਹੱਥਾਂ ਦੇ ਵਿੱਚ ਕਦੇ ਰਾਜ ਨਹੀਂ ਰਹਿੰਦੇ। ਸਿਰ ਝੁਕਾ ਕੇ ਤੁਰਨ ਦੀ ਆਦਤ ਪੈ ਜੇ ਜਿਹੜੀ ਕੌਮ ਨੂੰ, ਉਸ ਕੌਮ ਦੇ ਸਿਰ ਦੇ ਉੱਤੇ ਕਦੇ ਤਾਜ ਨਹੀਂ ਹੁੰਦੇ ਯਾਰੋ, ਕਦੇ ਤਾਜ ਨਹੀਂ ਹੁੰਦੇ। ਪੰਜਾਬ ਦੀ ਧਰਤੀ ਦੇ ਉੱਤੇ ਮਸੰਦਾਂ ਨੇ ਕੀਤਾ ਸੀ, ਮੱਸੇ ਰੰਗੜ ਨੇ ਕੀਤਾ ਜਿਹੜਾ ਨਾਚੀਆਂ ਨੇ ਚਾਹੁੰਦਾ ਸੀ। ਇਸ ਕਰਕੇ ਉੱਠੋ, ਉੱਠੋ ਔਰ ਕਾਇਮ ਹੋ ਕੇ ਆਪਣੀ ਪੱਗ ਸੰਭਾਲੋ,
ਤੇ ਆਪਣੇ ਗੁਰੂ ਦੀ ਹੋਂਦ ਸੰਭਾਲੋ। ਮੈਂ ਆਖਰੀ ਨਾਰਾ ਦੇ ਕੇ ਫਿਰ ਜਾਖੜ ਸਾਹਿਬ ਨੂੰ ਆਮੰਤ੍ਰਿਤ ਕਰਦਾ ਤੇ ਮੈਂ ਇਹੀ ਆਸ ਕਰਦਾ ਕਿ ਆਉਣ ਵਾਲਾ ਸਮਾਂ ਪੰਜਾਬ ਦੇ ਵਿੱਚ ਇਹ ਤੈਅ ਕਰ ਦੇਗਾ ਤੇ ਗੁਰੂ ਤੋਂ ਉੱਤੇ ਕੋਈ ਨਹੀਂ, ਅਸੀਂ ਸਾਰੇ ਗੁਰੂ ਦੇ ਸਿੱਖ ਹਾਂ, ਸਾਰੇ ਸਾਰਾ ਪੰਜਾਬ ਨਹੀਂ ਸਾਰੀ ਦੁਨੀਆਂ ਬਾਬਾ ਨਾਨਕ ਦੇ ਨਾਲ ਲੜ ਲੱਗੀ ਆ। ਬਾਬਾ ਨਾਨਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਅੱਡ ਨਹੀਂ, ਇਹ ਦਸੇ ਇੱਕ ਨੇ। ਇਸ ਕਰਕੇ ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜੀਵੇ ਗੁਰਾਂ ਦੇ ਨਾਂ, ਉਸ ਗੁਰਾਂ ਦੇ ਨਾਂ ਦੀ ਸੌਗੰਧ ਦੇਣਾ ਤੁਹਾਨੂੰ, ਉਹਦਾ ਵਾਸਤਾ ਪਾਉਣਾ ਤੁਹਾਨੂੰ, ਉਹਦਾ ਵਚਨ ਦੇਣਾ ਤੁਹਾਨੂੰ ਕਿ ਤੁਸੀਂ ਉਸ ਗੁਰੂ ਦੇ ਲਈ ਲੜੋਗੇ। ਹੁਣ ਪੋਲੀਟਿਕਸ ਦੇ ਵਿੱਚ ਅੱਠ ਚੀਜ਼ਾਂ ਹੁੰਦੀਆਂ, ਬੰਦਾ ਪਾਰਟੀਆਂ ਲਈ ਲੜਦਾ, ਪੰਜਾਬ ਵੀ ਉਦੋਂ ਉੱਤੇ ਹੈ, ਲੇਕਿਨ ਪਾਰਟੀਆਂ ਪੰਜਾਬ ਔਰ ਹਿੰਦੁਸਤਾਨ ਤੋਂ ਉੱਤੇ ਆਦਿ ਅਨੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਬੋਲੇ ਸੋ ਨਿਹਾਲ। ਕਿਸ ਤਰ੍ਹਾਂ ਅੱਖਾਂ ਦੇ ਢੇਰਾਂ ਨੂੰ ਕੋਈ ਖਾ ਨਹੀਂ ਸਕਦਾ, ਪ੍ਰਿਥਵੀ ਨੂੰ ਉੱਚਾ ਉਠਾ ਨਹੀਂ ਸਕਦਾ, ਸਾਗਰਾਂ ਨੂੰ ਜਿੱਦਾਂ ਕੋਈ ਸੁਕਾ ਨਹੀਂ ਸਕਦਾ, ਪਰਬਤ ਹਿਮਾਲਾ ਜਿੱਕਣ ਕੋਈ ਹਿਲਾ ਨਹੀਂ ਸਕਦਾ, ਸੂਰਜ ਨੂੰ ਫੂਕਾਂ ਮਾਰ ਬੁਝਾ ਨਹੀਂ ਸਕਦਾ, ਉਸੇ ਤਰ੍ਹਾਂ ਰਹਿੰਦੀ ਕਾਇਨਾਤ ਤੱਕ ਆਦਿ ਅਨੰਤ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਤਾਕਤ ਨੂੰ ਕੋਈ ਤਬਾਹ ਨਹੀਂ ਸਕਦਾ, ਕੋਈ ਮਿਟਾ ਨਹੀਂ ਸਕਦਾ, ਚਾਹੇ ਮਸੰਦ ਹੋਵੇ ਚਾਹੇ ਨਰਾਇਣ ਹੋਵੇ, ਬਾਤ ਖਤਮ ਖਟੈ। ਤੁਸੀਂ ਸਰਦਾਰ ਨਵਜੋਤ ਸਿੰਘ ਜੀ ਸਿੱਧੂ ਸਾਹਿਬ ਦੀ ਸਪੀਚ, ਉਹਨਾਂ ਦੀਆਂ ਭਾਵਨਾਵਾਂ ਸੁਣੀਆਂ।